ਮੈਂ ਕਿਹਾ ਵਾਰਲੈਟ ਖੋਲ ਹੀ ਦਈਏ। ਦੇਖੋ ਬਾਈ ਪਾਣੀ ਤੋਂ ਬਿਨਾਂ ਕੱਦੂ ਹੁੰਦਾ? ਇੱਧਰਲੇ ਗਿਆਰੇ ਚ ਪਾਣੀ ਬਹੁਤ ਆ, ਇਹਨੇ ਪਹਿਲਾਂ ਲਵੇੜ ਤੱਕਦਾ ਇਹਨੇ ਆ ਭਰਿਆ ਪਿਆ ਜਮੇ ਮੱਕੀ ਜਿਹੜੀ ਬਾਹਰਲੇ ਘਰ ਲਾਈ ਸੀ ਉਹ ਫਰੋਲ। ਹਾਂਜੀ ਸਵਾਗਤ ਨਵੀਂ ਵੀਡੀਓ ਦੇ ਵਿੱਚ ਜੀ। ਦੇਖਿਆ ਉਹ ਪਿੱਛੇ ਕੀ ਕੰਮ ਕਾਰ ਚੱਲਦੇ ਪਿਆ, ਟਰਾਲੀ ਟਰੁਲੀ ਧੋਤੀ ਜਿਨ੍ਹਾਂ ਦੀ ਛੱਡ ਕੇ ਆਉਣੀ ਆ ਸੰਦ ਖਾਨਾ ਖੜਾ ਇੱਥੇ ਅਤੇ ਬਸ ਕੱਦੂ ਕਰਨ ਲੱਗਣਾ ਵਾ। ਟਰਾਲੀ ਕੱਢੀ ਉਹਨਾਂ ਦੇ ਜਿੱਥੋਂ ਲਿਆਂਦੀ ਸੀ, ਜਿਵੇਂ ਲੈ ਕੇ ਆ ਜੀ ਟਰਾਲੀ ਕਿਉਂ ਵੀ ਛੱਡ ਆਉਣੀ ਆ। ਪੱਲੜ ਲਾਇਆ ਲਿਆਂਦਾ ਜੀ ਆਪਾਂ, ਲਾ ਕੇ ਦਿਓ ਨਾ ਮੁੰਡਾ ਦਾ ਵੀ ਕੱਲ ਹੀ ਬਿੰਗਾ ਹੋਇਆ। ਉਹ ਕਾਫੀ ਖੁਸ਼ ਆ ਟਰਾਲੀ ਟੂਲ ਦੇ ਅੰਦਰ। ਆਹ ਵੀ ਟੁੱਟ ਗਈ ਥੱਲੇ ਲੱਗ ਕੇ, ਇੰਨੀ ਥੱਲੇ ਲੱਗ ਗਈ ਟਰਾਲੀ ਵੀ ਲਾਈਟ ਵੀ ਟੁੱਟ ਗਈ। ਇੱਥੇ ਤੱਕ ਥੱਲੇ ਸੀ, ਇੰਨੀ ਟਰਾਲੀ ਅੰਦਰ ਸੀ। ਉਹ 'ਚ ਪਿਛਲੀ ਵੀਡੀਓ ਦੀ ਗੱਲ ਆ, ਕਿੱਥੇ ਦੁਬਾਰਾ ਛੇੜ ਲਈ ਦਫਾ ਕਰੋ। ਜਿਹਨੇ ਨਹੀਂ ਦੇਖਿਆ ਟਰਾਲੀ ਖੁੱਲੀ ਹੋਈ ਕੱਢਦੇ ਨਹੀਂ ਦੇਖੇ ਗੇ, ਪਿਛਲੇ ਵਲੋਗ ਦੇਖਿਓ ਤੁਹਾਨੂੰ ਕਾਰਨਾਮੇ ਪਤਾ ਲੱਗ ਜਾਣਗੇ। ਆਹੀ ਟਰਾਲੀ ਸੀ ਇਹ, ਹੁਣ ਧੋਤਾ ਕੇ ਛੱਡ ਕੇ ਆਉਣ ਲੱਗਿਆ ਜਿਹਨਾਂ ਦੀ ਸੀਗੀ ਜਮਾਂ ਪਤੰਦਾ ਜੀ ਥੱਲੇ ਲੱਗੀ ਪਈ ਅਤੇ ਹੁਣ ਮਾਰਾਂਗੇ ਕੱਦੂ ਮੱਕੀ ਵਾਲੇ ਦਾ। ਡਰਾਈਵਰ ਆਇਆ ਤਾਂ ਸੀਗਾ ਅੱਜ, ਉਹਨੂੰ ਕੰਮ ਪੈ ਗਿਆ, ਉਹ ਚੱਲਿਆ ਗਿਆ। ਮੈਂ ਚੱਲ ਸ਼ੁਰੂ ਕਰ ਲੈਂਦੇ ਹਾਂ, ਕਿਆਰੇ ਭਰੇ ਪਏ ਆ ਸ਼ਾਇਦ ਉਹ ਵੀ ਨਹੀਂ ਪੱਕਾ ਪਤਾ। ਗੇਟ ਦੇਖੋ ਅਤੇ ਟਰਾਲੀ ਦੇਖੋ, ਪੂਰਾ ਹੀ ਜਾਣਾ ਟਰੈਕਟਰ ਐਨ ਕਰਕੇ ਨਿਕਲਦਾ। ਗੱਲ ਸੌਖੀ ਆ ਜੀ, ਇੱਕ ਉਹ ਬਹੁਤ ਪੰਗਾ ਪਾਉਂਦਾ ਨਾ ਜਿੰਨਾ ਕਿ ਲੰਬਾ ਬਾਹਰ ਨੂੰ, ਨਹੀਂ ਤਾਂ ਜਮਾਂ ਹੀ ਨਾਲੋਂ ਘੁਮਾ ਲਏ ਬੰਦਾ। ਹਾਂ ਉਹ ਰੋਟਾਵੀਟਰ ਜਿਹਾ ਜੀਪ ਖੜੀ ਆ ਮੂਹਰੇ, ਇਹਦੀ ਚਾਬੀ ਆਉਣ ਸੀਗੀ। ਓਏ ਹੋਏ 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 ਸੇਕ ਮਾ, ਐਂ ਪੰਪ ਜਿਹਾ ਆਉਣੀ ਪਈ ਸੀ, ਮੈਨੂੰ ਲੱਗਦਾ ਨਹੀਂ ਸਟਾਰਟ ਹੋਊਗੀ। ਹੋ ਜਾਂਦਾ ਬੜੀ ਵਧੀਆ ਗੱਲ ਆ, ਕਿਉਂ ਬਾਬਿਆਂ ਦੇ ਬਚਨ ਨੇ ਇਹ। ਉਹ ਲਾਓ ਵੀ ਧੱਕਾ, ਕਿਉਂਕਿ ਚਾਬੀ ਇਹਦੀ ਆਉਣੀ ਸੀ ਜਿਵੇਂ ਹੁਣ ਨਾ ਆਉਣੀ ਛੱਡ ਕੇ ਡੈਡੀ ਭੁੱਲ ਗਏ ਕਿਤੇ ਉਹਨੂੰ। ਓਏ ਰਾਮੂ, ਓ ਰਾਮੂ ਚਾਬੀ ਆਉਣ ਛੱਡ ਕੇ ਭੁੱਲ ਗਏ, ਐਂ ਪੰਪ ਨੇ ਖਿੱਚ ਲਿਆ ਕਰੰਟ ਸਾਰਾ, ਤਾਂ ਕਰਕੇ ਹੁਣ ਸਟਾਰਟ ਹੋਣੀ ਔਖੀ ਆ। ਤਾਂ ਲਓ ਐਂ ਧੱਕਾ ਲਾ ਲੈਣਾ ਮਾੜਾ ਜਿਹਾ, ਸਟਾਰਟ ਹੋ ਜਾਣੀ ਹੈ। ਸਟਾਰਟ ਹੀ ਨਹੀਂ ਹੋਈ, ਉਹਨੂੰ ਬੈਟਰੀ ਨੂੰ ਚਾਰਜ ਲਾ ਕੇ ਕਰਨਾ ਪੈਣਾ ਵਾ, ਤਾਰਾਂ ਲਾ ਕੇ। ਮੈਂ ਕਿਹਾ ਚੱਲ ਬਾਅਦ ਚੋਂ ਕਰ ਲਵਾਂਗੇ, ਫਿਲਹਾਲ ਦੀ ਘੜੀ ਉਹਦੇ ਨਾਲ ਕੋਈ ਕੰਮ ਨਹੀਂ ਖੜੀ ਰਹਿਣ ਦਿਓ। ਟਰੈਕਟਰ ਅੱਗੇ ਕੱਢ ਲਿਆ ਉੱਥੇ, ਇਹਨੂੰ ਧੱਕਾ ਲਾ ਕੇ ਪਿੱਛੇ ਕਰਦਾ, ਟਰੈਕਟਰ ਇੱਥੇ ਲਿਆਂਦਾ, ਟਰੈਕਟਰ ਫਿਰ ਉੱਥੇ ਲੈ ਜਾਵਾਂਗੇ, ਇਹਨੂੰ ਧੱਕਾ ਲਾ ਕੇ ਇੱਥੇ ਅੱਗੇ ਕਰਦਾਂਗੇ। ਬਸ ਦੋਨੇ ਬੰਦਿਆਂ ਦਾ ਕੱਲ ਵਾਲਾ, ਇੱਕ ਪਿੱਛੇ ਟਰਾਲੀ ਆ, ਉਹਦੇ ਨਾਲ ਧੱਕਾ ਨਹੀਂ ਲੱਗ ਰਿਹਾ। ਆਹ ਚੱਲ ਬਾਅਦ ਚੋਂ ਕਰ ਲਵਾਂਗੇ ਬੈਟਰੀ ਤਾਰਾਂ ਲਾ ਕੇ। ਉਹ ਡੈੱਕ ਯਾਰ, ਡੈੱਕ ਵੀ ਕਰਾਂ ਯਾਰ, ਸੋਚੀ ਆਉਣਾ ਸਵੇਰ ਦੀ, ਮੈਂ ਤਾਂ ਪਤਾ ਨਹੀਂ ਕਿਹੜੇ ਟਾਈਮ ਦੇਖਿਆ ਸੋਚ ਆਉਣ ਸੀਗੀ, ਉਹਨੇ ਆਪ ਹੀ ਉਹ ਕਰਨ। ਹੁਣ ਤਾਂ ਚੁੱਲ੍ਹਾ ਬਦਲ ਲਵਾਂਗੇ, ਕਿਉਂਕਿ ਹੁਣ ਕੰਮ ਨਿਬੜ ਜਿਹੜਾ ਖਤਰਿਆਂ ਵਾਲਾ ਕੰਮ ਸੀਗਾ, ਹੁਣ ਤਾਂ ਉਹ ਅੱਗੇ ਚਾਰ ਚੂਰ ਵਾਲਾ ਕੰਮ ਰਹਿ ਗਿਆ, ਉਹਦਾ ਹੌਲਾ ਜਿਹਾ ਕੰਮ ਆ ਜਿਹੜਾ ਭਾਰਾ ਕੰਮ ਸੀ, ਜਿਹੜੇ ਬੜਾ ਧੱਕਾ ਆਉਣਾ। ਹੁਣ ਕੱਲ੍ਹ ਵਾਲੇ ਧੱਕੇ ਦੇ ਵਿੱਚ ਬਾਈ, ਕੱਲ੍ਹ ਵਾਲੇ ਧੱਕੇ ਦੇ ਵਿੱਚ ਆਪਣੀ ਹੁੱਕ ਟੁੱਟ ਜਾਣੀ ਸੀ ਜੇ ਆਪਣੇ ਲਈ ਹੁੱਕ ਪੈ ਵਧੀਆ ਰਹਿ ਗਿਆ ਪਈ ਹੋਈ ਐਡੀ ਹੁੱਕ ਪਰਿੰਦਰ ਦੀ ਉੱਕਰਦੀ ਨਹੀਂ ਹੈਗੀ। ਉਹ ਪੈਰ ਬਚਾ ਲਈ, ਧਿਆਨ ਨਾਲ ਗੱਡੀ ਭਰਾਵਾ। ਮੈਂ ਕਿਹਾ ਵਾਰਲੈਟ ਖੋਲ ਹੀ ਦਈਏ, ਕਿਉਂ ਭੰਨਣੀ ਐ ਵੀ ਪਾ ਕੇ। ਉੱਧਰ ਤਾਂ ਮੈਂ ਖੋਲ ਲਿਆ, ਉੱਧਰ ਦੂਜਾ ਨਾਲ ਸੀਗਾ, ਇੱਧਰ ਐਲਗੀ ਵਾਲਾ ਸੀਗਾ, ਆਪਾਂ ਐਲਗੀ ਪਾਲੀ ਨਾਲ ਹੀ ਲਿਆ ਗਿਆ। ਹੋਏ ਹੋਏ ਪਾਲੀ ਚੱਲੇ।
ਹਲੇ ਯੂ ਜੀ ਪਾਈ ਹੋਈ ਹੁਣ ਚੱਲਿਆ ਦੁਬਾਰੇ ਉਹੀ ਖੇਤ ਚ ਦੇਖਦੇ ਆ ਕੀ ਬਣਦਾ ਜੇ ਲੋੜ ਪਈ ਤੁਹਾਨੂੰ ਬੁਲਾਵਾਂਗੇ ਮੈਂ ਤਾਂ ਹੀ ਥੱਲੋਂ ਉਹ ਕੱਢਿਆ ਮੈਂ ਜੇ ਟਰੈਕਟਰ ਥੱਲੇ ਲੱਗ ਗਿਆ ਵਾਰ ਲੈਟ ਥੱਕ ਜਾਣਾ ਵੱਜ ਜਾਣਾ ਵਾ ਸੁਹਾਗਾ ਪਾਇਆ ਨੀ ਗਾ ਕੱਲਾ ਰੋਟਾ ਵਿਟਰੀ ਚੱਲ ਜਾਵੇ ਉਹੀ ਬਹੁਤ ਆ ਓਏ ਪੈ ਜਾ ਗੁਰੂ ਕਿਉਂ ਖੱਜਲ ਕਰਦੇ ਹੋ ਐਂ ਵਾਹ ਜੀ ਵਾਹ ਬਲੌਗ 'ਚ ਮੈਂ ਕੀ ਦਿਖਾ ਰਿਹਾ ਬੋਤਲ ਲਿਫਾਫੇ 'ਚ ਕਿਵੇਂ ਪਾਉਣੀ ਬੱਲੇ ਮਿੱਤਰੋ ਅਤੇ ਇੱਕ ਵਾਰ ਦੇਖਦੇ ਹੈ ਹਟ ਕੇ ਮੈਂ ਤਾਂ ਹੀ ਆਪ ਹੀ ਲੱਗਿਆ ਉਹ ਟੋਆ ਜਿਹਾ ਦੇਖ ਲਾਂਗੇ ਨਾਲੇ ਜੇ ਭਾਰ ਹੁੰਦਾ ਵੈਸੇ ਤਾਂ ਇਹ ਨਹੀਂ ਪਤਾ ਵੀ ਆਪ ਲੱਗਿਆ ਮੈਂ ਸਭ ਤੋਂ ਪਹਿਲਾਂ ਘਬੋਲਾਂ ਉਹ ਨਾ ਘਬੋਵੇ ਕਿਉਂਕਿ ਉਹਨੇ ਟੋਏ ਦੇ ਨੇੜੇ ਲੈ ਕੇ ਨਹੀਂ ਜਾਣਾ ਮੈਂ ਟੋਆ ਭਰਨ ਦੀ ਕਰਨਾ ਚਲੋ ਪਿਛਲੇ ਵਲੌਗ 'ਚ ਦੇਖਿਆ ਹੋਇਆ ਭਾਈ ਤੁਸੀਂ ਵੀ ਕਹਿਣਾ ਟੋਆ ਕੱਢਾ ਜਿਹੜਾ ਰੈਗੂਲਰ ਪੈ ਰਿਹਾ ਵਲੌਗ ਵਿੱਚ ਹੁਣ ਟੋਆ ਯਾਦ ਹੋਊਗਾ ਜੇ ਰੈਗੂਲਰ ਨਹੀਂ ਪੈ ਰਹੇ ਹੋਏ ਆਹ ਵਲੌਗ ਫਿਰ ਤਾਂ ਭੁੱਲ ਜਾਏਗਾ ਟੋਆ ਚਲੋ ਖੇਤ ਚੱਲਦੇ ਹਾਂ ਪੱਕੋ ਕੱਢਤੀ ਹੋਏ ਹੋਏ ਆਹ ਗਲਤੀ ਨਾ ਕਰੋ ਬਈ ਮਿੱਤਰੋ ਬ੍ਰੇਕ ਲਾ ਲਓ ਕਈ ਵਾਰ ਐਂ ਪੈਰ ਰੱਖਿਆ ਜਾਂਦਾ ਰੋਟੋ ਵਿੱਚ ਆਇਆ ਨੇ ਘੁੰਮਣ ਨੂੰ ਮਿੰਟ ਲਾਉਣਾ ਜੇ ਕਦੇ ਮੂਹਰੇ ਭਾਰ ਨਾ ਹੋਵੇ ਫਿਰ ਤਾਂ ਐਂ ਘੁੰਮ ਜਾਂਦਾ ਟਰੈਕਟਰ ਚਲੋ ਬੜੀਆਂ ਗੱਲਾਂ ਬਾਤਾਂ ਵੀ ਜ਼ਰੂਰੀ ਹੁੰਦੀਆਂ ਖੇਤ ਪਹੁੰਚਣ ਤੋਂ ਪਹਿਲਾਂ ਹੀ ਗੱਲਾਂ ਬਾਤਾਂ ਕਰਨ ਲੱਗ ਜਾਂਦੇ ਕਈ ਵਾਰੀ ਹੁਣ ਜਾਵਾਂਗੇ ਠੰਡਾ ਠੰਡਾ ਮੌਸਮ ਆ 4 ਵੱਜ ਗਏ ਦੇਖਦੇ ਹਾਂ ਕਿਆਰਾ ਭਰਿਆ ਹੋਇਆ ਤਾਂ ਆਹ ਮੂੰਗੀ ਵਾਲੇ ਆ ਗਏ ਬਹਿ ਹੀ ਨਹੀਂ ਹੈਗੇ ਮਾੜੇ ਮਾੜੇ ਹੜ ਮਾਰ ਕੇ ਉਵੇਂ ਜਦੂ ਕਰਨ ਬੈਠੇ ਹੋਏ ਭਾਈ ਇੱਕ ਹੋਰ ਗੱਲ ਸਾਨੂੰ ਵੱਟਾਂ ਦਾ ਨਹੀਂ ਹਿਸਾਬ ਆ ਰਿਹਾ ਸਾਲਾ ਸਾਰਾ ਇੱਕ ਹੀ ਕਿਆਰਾ ਸਾਰੇ ਜੀ ਪਾਣੀ ਛੱਡੀ ਫਿਰਦੇ ਆ ਵੱਟ ਪਤਾ ਨਹੀਂ ਕਿਵੇਂ ਪੈਣੀ ਹੈ ਜਿੱਥੇ ਕਿ ਮੈਂ ਕਹਿੰਦਾ ਪਹਿਲਾਂ ਖਾਲ ਖੂਲ ਜਿਹਾ ਖੜਾ ਵਾ ਉੱਥੇ ਕੁ ਵੱਟ ਪਾ ਦਾਂਗੇ ਇਰਾਦਾ ਤਾਂ ਹੀ ਹੈ ਚਲੋ ਜੀ ਲਓ ਬਾਬੇ ਦਾ ਨਾਮ ਇੱਥੇ ਖਤਰਾ ਆਹ ਦੇ ਬਾਈ ਟੋਆ ਆਹ ਲੀਹਾਂ ਪਈਆਂ ਹੋਈਆਂ ਨੇ ਉਹ ਪਿੱਛੇ ਵੀ ਹੁਣ ਤਾਂ ਪਾਣੀ ਭਰ ਗਿਆ ਲੀਹਾਂ 'ਚ ਇੱਥੇ ਖੁੱਭਿਆ ਹੋਇਆ ਗੱਲ ਹਾਂ ਸੋਰੀ ਆਹੋ ਤੁਹਾਨੂੰ ਆ ਗਿਆ ਤੀਜਾ ਵਲੌਗ ਉਦੋਂ ਬਾਅਦ ਚੋਂ ਫਵੇ ਤੋਂ ਬਾਅਦ ਚੋਂ ਪਰ ਸਾਡੇ ਕੱਲ੍ਹ ਹੀ ਸੀ ਇਹਦਾ ਮੈਂ ਤਾਂ ਪਹਿਲੀ ਵਾਰ ਕੱਦੂ ਕਰਨ ਲੱਗਿਆ ਗੁੰਮ ਹੀ ਬਹੁਤ ਪੈਣਾ ਇੱਥੇ ਹਲੇ ਦੇਖਦੇ ਹਾਂ ਪਰ ਇਹਦਾ ਪਾਣੀ ਨਹੀਂ ਪਤਾ ਕਿਹੜਾ ਪਾਣੀ ਦੇਖਦਾ ਸਾਡੇ ਕਹਿ ਰਹੇ ਕਿੰਨਾ ਹੋ ਗਿਆ ਕਿੰਨਾ ਨਹੀਂ ਇੱਥੇ ਕੁਝ ਕੀ ਜਾਂਦਾ ਕਰਦਾ ਜੇ ਹੋਇਆ ਤਾਂ ਹੋ ਜੂ ਨਹੀਂ ਬਾਹਰ ਕੱਢ ਲਾਂਗੇ ਪਾਇਆ ਤਾਂ ਜਾਊਗਾ ਪਾਣੀ ਆਪਣੇ ਖੇਡ ਨਹੀਂ ਹੈ
ਆ ਬੱਟ ਦੀ ਆਪਣੇ ਖਾ ਲਾਲੀ, ਇਹਨੂੰ ਰੱਖਣ ਦੀ ਕੋਸ਼ਿਸ਼ ਕਰ ਰਿਹਾ ਵੀ ਸ਼ਾਇਦ ਰੱਖ ਲਈਏ ਬਚਾ ਲਈਏ ਜੇ ਬਚ ਰਹੀ ਆ ਤਾਂ ਚਾੜਨਾਗੇ, ਕਿਉਂਕਿ ਜਿਹੜੀ 2 ਕਿੱਲੇ ਦੇ ਉੱਤੇ ਆਏ 2 ਕਿੱਲਿਆਂ ਦੇ ਉੱਤੇ ਤਾਂ ਇੱਕ ਕੇਰਾ ਬੜਾ ਵੱਡਾ ਹੋ ਜਾਣਾ, 1 ਕਿੱਲੇ ਦਾ ਕੇਰਾ ਤਾਂ ਠੀਕ ਆ, ਇਹ 2.5-2.25 ਦੇ ਆਸ ਪਾਸ ਹੋਣਗੇ ਬਾਈ। ਗਰਮੈਸ਼ ਬਹੁਤ ਇੱਕ ਤਾਂ ਗੁੱਲੀ, ਕੱਲ ਗੁੱਲੀ ਟੁੱਟ ਗਈ ਸੀ, ਆ ਫਾਜ਼ਰ ਸਾਹਿਬ ਨਿਕਲੇ ਆਉਂਦੀ ਗੁੱਲੀ ਫੜਾ ਕੇ, ਮੈਂ ਆਹ ਪਾ ਕੇ ਕੰਮ ਚਲਾ ਲਿਆ ਕੱਲ੍ਹ ਤਾਂ ਥੱਲੇ ਨਾ ਨਿਕਲ ਗਈ ਡਰਾਈਵਰ, ਡਰਾਈਵਰ ਨੇ ਇੱਕ ਪਾਸੇ ਨੂੰ ਹੋ ਗਏ ਉਹ ਭਾਂਤੀ ਗੁੱਲੀ ਜਿਹੀ, ਇਹ ਤਾਂ ਯਾਰ ਰੁੜੀ ਜਾਂਦਾ ਬਹੁਤ ਸੋਹਣਾ ਲੱਭਣਾ ਨਹੀਂ, ਮੈਂ ਤਾਂ ਕਹਿੰਦਾ ਵੀ ਕਿੱਥੇ ਆ ਹੁਣ ਆਇਆ, ਥੋੜ੍ਹਾ ਜਿਹਾ ਪਾਣੀ ਘੱਟ ਆ, ਵੈਸੇ ਤਾਂ ਹੁਣ ਤੇਰਾ ਕੱਦੂ ਤਾਂ ਮੈਂ ਕਰ ਨਹੀਂ ਰਿਹਾ ਜਿਵੇਂ ਕਹੀਏ, ਜਹਾਜ਼ ਕਿੱਥੇ ਜਾ ਰਿਹਾ, ਬੱਦਲ ਬੜੇ ਘੈਂਟ ਹੋਏ ਪਿਆ ਦੇ ਪਊ ਮੀਂਹ ਤਾਂ, ਕੱਦੂ ਤਾਂ ਮੈਂ ਕਰ ਨਹੀਂ ਰਿਹਾ ਹੈਗਾ, ਮੈਂ ਰਿਹਾ ਅਸਲ ਮੈਂ ਖੇਤ ਨੂੰ ਵਾਹ ਇੱਕ ਵਾਰ ਆਈ ਕੁਚਲ ਮੁਚਲ ਕਰਕੇ ਇਹ ਵਿੱਚ ਚਲਿਆ ਗਿਆ, ਦੂਬਾ ਪਾਣੀ ਡੱਕ ਕੇ ਦੁਬਾਰੇ ਕੱਦੂ ਕਰ ਦਾਂਗੇ, ਜੇ ਆਈ ਹੁੰਦਾ ਹੋਇਆ ਜੇ ਹੁਣੀ ਪਾਣੀ ਫੁੱਲ ਹੋ ਗਿਆ ਤਾਂ ਹੁਣੀ ਵੀ ਹੋਜੂ, ਇੱਡੇ ਕੋਈ ਗੱਲ ਨਹੀਂ, ਪਾਣੀ ਕਿਉਂਕਿ ਹੁਣ ਫੁੱਲ ਨਹੀਂ ਨਾ ਹੈਗਾ, ਆਹ ਸਾਰੇ ਚੱਕੀ ਪਾਣੀ ਛੱਡਿਆ ਹੋਇਆ ਵਾ, 11 ਵਜੇ ਪਾਣੀ ਛੱਡਿਆ ਆਪਾਂ, 4 ਵਜ ਗਏ 11-12 ਵਜੇ, 8 ਵਜੇ ਦੀ ਲਾਈਟ ਆਈ ਆ, ਜੇ 8 ਵਜੇ ਪਾਣੀ ਛੱਡ ਦਿੰਦੇ ਉਹ ਛੋਟੂ ਉਹਨਾਂ ਨੂੰ, ਇਹਨਾਂ ਨੂੰ ਬਈਆਂ ਨੂੰ ਆਏ ਸੀ ਬੰਦਿਆਂ ਨੂੰ ਵੀ ਉਹ ਕਰਨਾ ਵੀ ਸ਼ਾਇਦ ਹਾਲੇ ਪਾਣੀ ਛੱਡਣਾ ਨਹੀਂ ਹੈਗਾ ਵੀ ਖੇਤ ਵਾਹੁਣੇ ਵੂਹਣੇ ਹੋਣਗੇ ਪਹਿਲਾਂ, ਮੈਂ ਟਰਾਲੀ ਟਰੂਲੀ ਲਾਉਣ ਚਲਿਆ ਗਿਆ, ਮੇਰੇ ਤੋਂ ਪਤਾ ਨਹੀਂ ਕਿਵੇਂ ਇਹਨੇ ਪੁੱਛ ਲਿਆ, ਮੈਨੂੰ ਤਾਂ ਅਸੀਂ ਪਾਣੀ ਛੱਡਿਆ ਹੋਇਆ, ਮੈਂ ਕਿਹਾ ਸ਼ਾਮ ਨੂੰ ਕੱਦੂ ਮਾਰ ਦਾਂਗੇ, ਉਹ ਮੱਲੋ ਮੱਲੀ ਉਹਨੇ ਪੁੱਛ ਲਿਆ ਕਹਿੰਦਾ ਪਾਣੀ ਦਾ ਕੀ ਕਰਨਾ ਕਰੋ ਕਿਵੇਂ ਕਰਨੇ ਖੇਤ, ਮੈਂ ਕਿਹਾ ਪਾਣੀ ਛੱਡਿਆ ਨਹੀਂ, ਕਹਿੰਦਾ ਨਹੀਂ, ਮੈਂ ਫਿਰ ਛੋੜ ਬਈ ਆ ਪਾਣੀ ਕੋ ਦੁਬਾਰੇ ਬੜੀ, ਆਹ ਦੇ ਪੀਲੀ ਮਿੱਟੀ ਐਂ ਕੱਢਦਾ ਹੁੰਦਾ, ਕਿਉਂਕਿ ਥੱਲੇ ਬਹੁਤ ਜਾਂਦਾ ਟਰੈਕਟਰ ਪਲੂਆਂ ਪਲੂਆਂ ਕਰਕੇ, ਇੱਕ ਗੇੜਾ ਲਾਇਆ ਹਲੇ, ਚਲੋ ਹੋਰ ਲਾ ਦਿੰਦਾ ਨਹੀਂ, ਐਂ ਠੀਕ ਆ ਯਾਰ, ਮੈਨੂੰ ਉਹਨੂੰ ਸਲਾਹ ਵੀ ਦਿੱਤੀ ਸੀਗੀ ਹੈਪੀ ਦੇ ਫਾਦਰ ਸਾਹਿਬ ਨੇ ਸਲਾਹ ਦਿੱਤੀ ਸੀ, ਕਹਿੰਦੇ ਐਂ ਕਰੀ ਪਾਣੀ ਘੱਟ ਰੱਖ ਕੇ ਨਾ, ਕਹਿੰਦੇ ਇੱਕ ਵਾਰ ਡੂੰਘਾ ਰੱਖ ਕੇ ਮਾਰਦੀ ਛੋਟੇ ਗੇੜ ਦੇ ਵਿੱਚ, ਖੇਤ ਕਹਿੰਦੇ ਆਪ ਹੀ ਵਧੀਆ ਬਣ ਜਾਣਾ, ਮੈਨੂੰ ਗੱਲ ਠੀਕ ਲੱਗੀ ਯਾਰ, ਰਾਏ ਜਿਹੜੀ ਦਿੱਤੀ ਆ ਉਹਨਾਂ ਨੇ, ਉਹ ਕਹਿੰਦੇ ਵੀ ਅਸੀਂ ਐਂ ਕਰਦੇ ਹਾਂ, ਉਹ ਕਿਰਾਏ 'ਤੇ ਲਾਉਂਦੇ ਆ ਨਾ ਕੱਦੂ ਕੱਦੂ ਕਿਰਾਏ 'ਤੇ ਕਰਦੇ ਆ, ਕਹਿੰਦੇ ਘੱਟ ਪਾਣੀ ਤਾਂ ਬਹੁਤ ਵਧੀਆ ਹੁੰਦਾ, ਹੁਣ ਘੱਟ ਪਾਣੀ ਆ ਖੇਤ ਗਿੱਲਾ ਪੂਰਾ ਵਧੀਆ ਵਿੱਚ ਮਿਕਸ ਹੋ ਰਿਹਾ ਉਹ ਕੰਮ, ਆਪਣਾ ਵੀ ਐਕਸਪੈਰੀਮੈਂਟ ਹੀ ਹੈ ਜੇ ਕਹੀਏ, ਆਪਾਂ ਨੂੰ ਕੋਈ ਭੇਤ ਨਹੀਂ, ਐਕਸਪੈਰੀਮੈਂਟ ਹੀ ਮੈਂ ਕਰਦਾ, ਐਕਸਪੈਰੀਮੈਂਟ ਕਰਕੇ ਅੱਗੇ ਦੇਖਾਂ ਹੈਗਾ ਕੀ ਬਣਦਾ ਅਤੇ ਕੀ ਨਹੀਂ ਬਣਦਾ, ਗਰਮੀ ਬਹੁਤ ਹੈ, ਕਿੱਥੇ ਅੰਦਰ ਪੜਦਾ ਬਹੁਤ ਹੈ ਜੀ, ਦੇਖੋ ਤਾਂ ਜੀ ਹੈ ਕਿਹੋ ਜਿਹਾ ਹੋ ਰਿਹਾ, ਧੱਕੇ ਧੁੱਕੇ ਜੇ ਨਾਲ ਦੇਖਦੇ ਹਾਲੇ ਵੀ ਟਾਇਰ ਟੋਇਆ ਜੇ ਟਰੈਕਟਰਾਂ 'ਚ, ਆਹ ਟੋਆ ਵਾ ਆ ਰਹੇ, ਮੈਂ ਲੈਫਟ ਚੱਕ ਆਪਾਂ ਦਾ ਪੰਦਰਾਂ ਭਾਈ ਲੈ ਕੇ ਰਾਜ਼ੀ ਨੇ, ਜਿਹੜਾ ਕੱਲ੍ਹ ਹੋਇਆ ਨਾ ਆ ਰਹੇ, ਹੁਣ ਤੁਹਾਨੂੰ ਖਾਣੀ ਦੇਖਦਾ ਉਹ ਵੀਡੀਓ ਨਹੀਂ, ਟਰੈਕਟਰ ਪੂਰਾ ਵਿੱਚ ਟੈਂਕ ਹੀ ਨਿਕਲ ਜਾ, ਆਹ ਟੋਆ ਮੇਨ ਉਹ, ਉਹਦੇ ਅੰਦਰ ਤਾਂ ਮੈਂ ਵਾੜੇ ਹੀ ਨਹੀਂ, ਇੱਥੇ ਬੱਟ ਖਿੱਚ ਦੇਣੀਆਂ ਗੋਲਧਾਰਾ ਪਾ ਆਉਣਾ ਵੀ ਬਸ, ਇੱਥੇ ਲਾਓ ਲੈਣਾ ਝੋਨੇ ਜਾਂ ਲਾਓ, ਕਿਉਂਕਿ ਲਾ ਕੇ ਫਾਇਦਾ ਨਹੀਂ, ਇਹਨੇ ਪਾਣੀ ਬਹੁਤ ਪੀ ਜਾਣਾ, ਜਿਹੜਾ ਕੱਦੂ ਹੋਣਾ ਥੱਲੋਂ ਸਿੱਧੀ ਪੀਲੀ ਮਿੱਟੀ ਨਿਕਲੀ ਹੋਈ ਆ, ਉਹ ਛੱਡ ਦੀ ਹੁੰਦੀ ਹੈਗਾ, ਹੁਣ ਹਾਲਾਂ ਤਾਂ ਕੋਈ ਹੈ ਨਹੀਂ, ਜ਼ਿਆਦਾ ਬੰਦਿਆਂ ਤੋਂ ਕਈਆਂ ਨਾਲ ਪੇਪੇ ਸੁਟਾ ਦਾਂਗੇ ਜੇਪੇ ਅੰਦਰ, ਮੈਨੂੰ ਤਾਂ ਲੱਗਦਾ ਨਹੀਂ ਕੋਈ ਫਾਇਦਾ ਹੋਊਗਾ, ਰਹਿ ਛੱਡ ਦਾਂਗੇ ਉਨੀ ਜਗ੍ਹਾ ਯਾਰ, ਗੱਲ ਕਿਹੜੀ ਹੈ, ਹੁਣ ਪਾਣੀ ਜਿਹਾ ਵਧੀਆ ਹੋ ਗਿਆ, ਟਰੈਕਟਰ ਭੱਜਿਆ ਆਹ ਦੇਖ ਲਓ ਭੱਜਿਆ ਫਿਰਦਾ,
ਪਰ ਵਧੀਆ ਠੀਕ ਆ ਯਾਰ। ਦੇਖੋ ਬਾਈ ਪਾਣੀ ਤੋਂ ਬਿਨਾਂ ਕੱਦੂ ਹੁੰਦਾ, ਮੈਂ ਪਹਿਲਾਂ ਹੀ ਗੱਲ ਕਹਿ ਕੇ ਹਟਿਆ, ਕੱਦੂ ਨੀ ਕਰ ਰਿਹਾ, ਖੇਤ ਵਾਹੁਣ ਦੀ ਗੱਲ ਕਰਦਾ। ਬਹੁਤ ਵਧੀਆ ਯਾਰ, ਮੈਂ ਤਾਂ ਕਹਿੰਦਾ ਜਮਾ ਦੇਖੋ ਤਾਂ ਘੱਟ ਪਾਣੀ ਜਿਹੜਾ ਬਹੁਤ ਵਧੀਆ ਰੁਲ ਗਿਆ, ਹੁਣ ਪਾਣੀ ਭਰ ਕੇ ਦੋ ਵਾਰ ਕੱਦੂ ਹੋ ਜਾਣਾ। ਇਹ ਸਲਾਹ ਦਿੱਤੀ ਮੈਨੂੰ ਕਿਸੇ ਨੇ, ਮੈਂ ਤਾਂ ਪਹਾੜ ਜੇ ਬਣ ਲੱਗ ਗਏ, ਉਹ ਪਰੇ ਪਾਣੀ ਸੀਗਾ ਉਧਰ ਬਹੁਤ ਵਧੀਆ ਹੋਇਆ, ਇੱਥੇ ਹੁਣ ਪਾਣੀ ਆਜੂਗਾ, ਪਾਣੀ ਤੋੜ ਕੇ ਆਇਆ ਮੈਂ ਰੋਟਾਵੀਟਰ ਨਾਲ ਹੀ, ਹੁਣ ਲੈਟ ਚੱਲੀ ਜਾਂਦੀ ਆ 4 ਵਜੇ ਜਾਣੀ ਸੀ ਲੈਟ, ਵੀ 5 ਵੱਜ ਕੇ ਗਈ ਤਾਂ ਹੈ ਨੀ ਹਲੇ, ਚੱਲ ਵਧੀਆ ਜਾਂਦੀ ਹੈ, ਵਧੀਆ ਹੋਈ ਜਾਂਦਾ ਯਾਰ, ਐਡਾ ਕੋਈ ਚੱਕਰ ਨਹੀਂ। ਫਿਲਹਾਲ ਦੀ ਘੜੀ ਯਾਰ ਉਹਨੂੰ ਰੋਲਦਾ ਜਿਹੜਾ ਉੱਤੇ ਦੇਖਦਾ, ਉਹਨੂੰ ਗੈਬ ਕਰਦੇ ਆ, ਕੱਦੂ ਤੋਂ ਬਾਅਦ ਕਰਾਂਗੇ। ਮੈਨੂੰ ਦੂਜੇ ਨਾਲੋਂ ਸੌਖਾ ਲੱਗ ਰਿਹਾ, ਪਹਿਲਾਂ ਮਲਚਰ ਮਾਰਨਾ ਸੀਗਾ, ਫਿਰ ਰੋਟਾਵੀਟਰ ਸੁੱਕੇ ਦੇ ਮਾਰਨਾ ਸੀ ਹੈ ਨਾ, ਇੱਕ ਵਾਰ ਰੋਟਾਵੀਟਰ ਬਸ ਕੰਮ ਹੀ ਨਿਬੜਿਆ। ਇੱਧਰਲੇ ਗੈਰੇਜ ਪਾਣੀ ਬਹੁਤ ਆ, ਇਹਨੇ ਪਹਿਲਾਂ ਇੱਧਰ ਛੱਡਿਆ ਸੀਗਾ, ਬਾਅਦ ਚੋਂ ਭਰਿਆ ਛੱਡਿਆ, ਉਹ 'ਚ ਭਰਿਆ ਨਹੀਂ ਹੈਗਾ ਹਾਲੇ, ਅਤੇ ਆ ਰਹੇ ਪਾਣੀ। ਇੱਕੋ ਗੱਲ ਹੀ ਆ, ਪਾਣੀ ਘੱਟ 'ਚ ਵੀ ਵਧੀਆ ਹੁੰਦਾ, ਇਹ ਪਾਣੀ ਘੱਟ ਜਾਏ ਆ ਜਮਾਂ ਨਹੀਂ ਤਰਦਾ ਹੈਗਾ, ਸਾਰਾ ਥੱਲੇ ਜਾਂਦਾ ਜਿੰਨਾ ਬੂਸ ਆ, ਇਹਦੇ 'ਚ ਮਾੜਾ ਮਾੜਾ ਤਰਦਾ। ਮੈਂ ਠੀਕ ਆ ਯਾਰ, ਉਵੇਂ ਹੀ ਕਹਿ ਸਕਦੇ ਹਾਂ, 19-21 ਦਾ ਹੀ ਫਰਕ ਆ, 19-20 ਲੱਖ ਦਾ, 19-21 ਲੱਖ ਦਾ ਨਹੀਂ, 19-21 ਦਾ ਹੀ ਫਰਕ ਆ ਪਾਣੀ ਵੱਧਦੇ ਘੱਟ 'ਚ। ਬਸ ਆਹ ਪੰਗਾ ਪੈਂਦਾ ਵੀ ਮੁੜਦਾ ਨਹੀਂ ਹੈਗਾ, ਆਪਦੇ ਹਿਸਾਬ ਨਾਲ ਜਿੱਧਰ ਨੂੰ ਜੀ ਕਰਦਾ ਉੱਧਰ ਨੂੰ ਜਾਈ ਜਾਂਦਾ ਲੈ। ਕਦੇ ਬਣਦੇ ਵਿੱਚ ਡਹਿ ਪੈਂਦਾ, ਕਦੇ ਤਾਂ ਚਾੜਿਆ ਜਾਂਦਾ। ਡਰਾਈਵਰ ਆਇਆ ਹੀ ਨਹੀਂ ਹਲੇ, ਟਰਾਲੀ ਤੋਂ ਹੁੰਦਾ ਹੁੰਦਾ ਭੱਜ ਗਿਆ, 5 ਵੱਜ ਗਏ, ਆ ਦੂਜੇ ਕਰਿਆ ਕਹਿ ਰਹੇ ਲੱਗ ਗਿਆ, ਉਹ ਪਰੇ ਇੰਨਾ ਕਰਦਾ ਬਾਈ ਸਾਹਿਬ ਪਤਾ ਹੀ ਨਹੀਂ ਕਿੱਥੇ ਨੇ, ਇਹਦਾ ਕੱਦੂ ਕਰਨਾ ਸਾਰੇ ਦਾ, ਪਾੜੀ ਭਰਿਆ ਪਿਆ ਕੱਦੂ ਕਰਨਾ ਹੀ ਆ, ਇੱਦੋਂ ਉੱਤੇ ਗਿਆ ਹੈ ਹੁਣ ਥਾਲ ਆ ਇੱਥੇ ਬਈ ਥਾਲ। ਕਹਿਣਾ ਆਹੀ ਵਲੋਗ ਚ ਦਿਖਾ ਕੇ ਹਟਿਆ ਬਾਈ, ਪਤਾ ਨੀ ਸਾਰੇ ਲੋਕਾਂ ਦੀਆਂ ਵੀ ਟੁੱਟਦੀਆਂ ਇਹ, ਮੈਂ ਤੇ ਦਵੜੀ ਨਾਲ ਗੱਲ ਤੇ ਆਈ ਆ, ਦਵੜੀ ਵਾਲਾ ਤਾਂ ਦਵੜੀਆ ਵੀ ਆਹੀ ਗੱਲੋਂ ਖੜੀ ਖੜੀ ਲੈਂਕਾਂ ਲੋਕਾਂ ਢਿੱਲੀਆਂ ਨੇ, ਕੋਈ ਸੈਡੀਮੈਂਟਿੰਗ ਕਰਨ ਵਾਲੀ ਹੈ, ਆਹ ਗੁੱਲੀ ਟੁੱਟ ਜਾਂਦੀ ਸਾਰੀ, ਆਹ ਵਾਲੀ ਇੱਥੇ ਪੈਂਦੀ ਆ, ਆਹ ਗੁੱਲੀ ਹੁਣੀ ਨਵੀਂ ਪਾਈ ਆ ਹਲੇ, ਤੇ ਜਾਨੂ ਵਾਲੀ ਆਹ ਟੁੱਟ ਗਈ ਇੱਧਰ ਵਾਲੇ ਪਾਸੇ ਵਾਲੀ, ਉਹਦਾ ਪਤਾ ਕੀ ਆ ਜਦੋਂ ਰੋਟਾਵੀਟਰ ਭੱਜਿਆ ਫਿਰਦਾ ਇੱਥੇ ਆਪੀ ਭੱਜਦਾ ਇੱਕ ਦੂਜੇ ਪਾਸੇ ਨੂੰ, ਆਹ ਜਮਾਂ ਥੱਲੇ ਲੱਗ ਗਿਆ ਇੱਧਰਲੇ ਪਾਸੇ, ਕਿਉਂਕਿ ਲੈਂਕਾਂ 'ਤੇ ਕੰਟਰੋਲ ਨਹੀਂ ਹੁੰਦੇ ਆ, ਆਪੀ ਭੱਜ ਗਿਆ, ਮੈਨੂੰ ਲੱਗਦਾ ਢਿੱਲੀ ਕਰਕੇ ਚੱਕਣੀ ਪੈਣੀ ਆ ਇੱਕ ਵਾਰੀ, ਵੈਸੇ ਮੈਂ ਸਿੱਟੀ ਤਾਂ ਹੈਗੀ ਆ, ਜਮਾਂ ਥੱਲੇ ਬੜਿਆ ਪਿਆ ਉਹਨੇ, ਮੈਂ ਕਹੀ ਜਾਣਾ ਸਾਡਾ ਖਿੱਚਣ ਕਿਉਂ ਲੱਗ ਗਿਆ, ਆਹ ਗੁੱਲੀਆਂ ਪਤਾ ਨਹੀਂ ਕਿਉਂ ਮਾੜੀਆਂ ਹੀ ਨੇ, ਇਹ ਯਾਰ ਇੱਕ ਏਜੰਸੀ 'ਚੋਂ ਲਿਆ ਕੇ ਪਾਉਣੀਆਂ, ਸਹੀ ਮੈਨੇ ਜਿਹੜੀ ਗੱਲ ਆ, ਇਹ ਏਜੰਸੀ ਵਾਲੀਆਂ ਨਹੀਂ ਹੈਗੀਆਂ, ਇਹ ਇੱਥੋਂ ਲੋਕਲ ਦੁਕਾਨ ਤੋਂ ਲੈ ਕੇ ਨਾ ਆਪਾਂ ਪਾਈਆਂ ਹੋਈਆਂ ਨੇ, ਇਹ ਟੁੱਟ ਸਾਲੀਆਂ ਜਾਂਦੀਆਂ ਬਾਹਲੀ ਛੇਤੀ, ਆਹ ਵਾਲੀ ਅਸੀਂ ਅਸੀਓ ਫੜ ਕੇ ਪਾਈਏ, ਕੁਛ ਨਾ ਕੁਛ ਫਰਕ ਤਾਂ ਪਊਗਾ ਹੀ ਸਾਲਾ, ਚੱਲ ਇੱਕ ਵਾਰ ਇਹਦੇ ਨਾਲ ਕੰਮ ਚਲਾਉਂਦੇ ਹਾਂ, ਜਾਨੂੰ ਕਿਹਾ ਵਾ ਬਾਪੂ ਫਾਜ਼ਲ ਸਾਹਿਬ ਨੂੰ ਵੀ ਲਿਆ ਕੇ ਦੇਣਗੇ, ਇਹ ਸੋਹਣਾ ਲੱਗਦਾ ਨਾ, ਨਵਾਂ ਲਾਇਆ ਸੀ ਆਪਾਂ, ਉਹ ਚੱਕ
ਸ਼ਖਸੀਅਤ ਬਾਰੇ ਕਰੀਏ ਸਟਾਰਟ। ਲਵੇੜ ਤੱਕਦਾ ਇਹਨੇ ਆ ਭਰਿਆ ਪਿਆ ਜਮੇ ਬੱਲੇ। ਹਾਂ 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 ਢੂਈ ਸਿੱਧੀ ਹੋਈ ਹੈ। ਉਹ ਪਾਲਿਆ ਦੂਜਾ ਕੀ ਸੀਗਾ ਜਿਹੜੀ ਗੁੱਲੀ ਜੀ ਟੁੱਟੀ ਸੀ। ਉਹ ਦੂਜੀ ਗੁੱਲੀ ਜਿਹੜੀ ਮੈਂ ਤੈਨੂੰ ਗੁੱਲੀ ਫੜਾਈ ਸੀ ਟੂਲ 'ਚ ਰੱਖਤੀ। ਓਕੇ ਆ ਉਹ ਦੇ ਉਹਦੀ ਵੀ ਕਹਾਣੀ ਸਮਝ ਆ ਗਈ। ਇਹਦਾ ਨਾ ਟੁੱਟ ਗਿਆ ਇਹ ਤਵਾ ਨਾ ਅੰਦਰ ਵੜ ਜਾਂਦਾ ਜਮਾ ਜਿਹੜਾ ਸਪੋਰਟ ਆਪਾਂ ਰੋਕਣਾ ਨਾਲ ਸੀ ਤਵਾ ਅੰਦਰ ਚਲੇ ਜਾਂਦਾ ਵਾ ਰੋਟਾਵੀਟਰ ਨੂੰ ਧੱਕ ਵੱਜੀ ਜਾਂਦੀ ਆਪਰੇ ਨੂੰ ਕਹੋ ਤਵਾ ਅੰਦਰ ਉਹ ਲੈਣੀ ਆਊਟ ਕੀਤੀ ਪਈ ਆ ਉਹਨੇ। ਅੱਜ ਤਾਂ ਪਤੰਦਰ ਦੀ ਦਿਹਾੜੀ ਵਾਂਗੂ ਕਹਿ ਇੱਧਰ ਲੱਗ ਗਿਆ ਕਿਉਂਕਿ ਐਂ ਨਾ ਬਈ ਹੌਲੀ ਬਹੁਤ ਚੱਲਦਾ ਹੌਲੀ ਵੀ ਟਰੈਕਟਰ ਕਿਹੜਾ ਤੁਰਦਾ ਸਲਿੱਪ ਕੱਢੀ ਜਾਂਦਾ ਵਾ ਰੈਂ ਤੁਰੀ ਵੀ ਜਾਂਦਾ ਪਹਿਲੇ ਲੋਹ ਚ ਆ ਜਮਾਈ ਉਹ ਦੇ ਉਹਦਾ ਪਰਲਾ ਗਿਆ ਤਾਂ ਉਨਾ ਕੀ ਰਹਿ ਗਿਆ ਉਦੋਂ ਬਾਅਦ ਇਹ 'ਚ ਲੱਗ ਜਾਣਾ। ਬਸ ਆਹੀ ਆ ਜਿਹੜਾ ਹੁਣ ਆ ਕੇ ਜਣੀ ਹੁਣ ਚੱਲੀ ਜਾਂਦਾ ਕਦੋਂ ਪਹਿਲੀ ਵਾਰੀ ਇਹੀ ਛੋਟੇ ਗੇਅਰ 'ਚ ਚੱਲਣਾ ਵਾ ਇਦੂ ਬਾਅਦ ਤਾਂ ਸਪੀਡਾਂ ਚੱਕ ਦੇਣੀਆਂ ਨੇ ਇਦੂ ਬਾਅਦ ਤਾਂ ਜਿਵੇਂ ਨੋਰਮਲ ਕਰ ਦਿਆਂਗੇ ਉਵੇਂ ਉਦੋਂ ਬਾਅਦ ਟਰੈਕਟਰ ਭੱਜਣ ਲੱਗ ਗਿਆ ਅਰੇ ਬੰਦਾ ਲੱਗਿਆ ਹੁਣ ਕੱਦੂ ਕਰਨਾ ਆਪ ਜਿਹੜੀ ਜਗ੍ਹਾ ਟਰਾਲੀ ਹੋ ਗਈ ਸੀ ਉੱਥੇ ਨੇ ਆਪ ਕੱਦੂ ਕਰਨਾ ਉਹਨਾਂ ਦੇ ਉਹ ਪਰਲੇ ਟੋਏ ਜਾ ਪਰਲੇ ਟੋਏ ਜੇ ਵੜਤਾ ਉੱਥੇ ਤਾਂ ਇੰਨਾ ਕੱਟੋ ਆ ਬੰਦਾ ਗੈਪ ਕਰ ਦੂ ਟਰਾਲੀ ਕਿੱਡੀ ਉੱਚੀ ਹੁੰਦੀ ਆ ਬਾਈ ਪਤੰਦਰ ਦੀ ਇੱਥੇ ਆਈ ਪਈ ਸੀ ਉਹਦਾ ਬੈੱਡ ਇੱਥੇ ਸੀਗਾ ਐਂ ਬਰਾਬਰ ਮੇਰੇ ਬੰਦਾ ਗੈਪ ਕਰ ਦੂ ਐਡਾ ਟੋਆ ਪਾਇਆ ਹੋਇਆ ਆਪਾਂ ਤਾਂ ਟਰੈਕਟਰ ਨੇੜੇ ਵੀ ਹੋਵੇ ਪੰਗਾ ਤਾਂ ਲੈਦਾ ਪਰ ਟਰੈਕਟਰ ਨੇੜੇ ਵੀ ਨਹੀਂ ਲੈ ਕੇ ਗਏ ਇਦੂ ਬਾਅਦ ਟਰੈਕਟਰ ਭੱਜਿਆ ਤੁਰਿਆ ਫਿਰਦਾ ਦੂਜੇ ਕਿਹੜੇ ਲਾ ਕੇ ਦੇਖਿਆ ਮੈਂ ਪਹਿਲੇ ਕਿਹੜੀ ਜਿਹੜਾ ਟਕਾ ਕੇ ਭੱਜਿਆ ਤਾਂ ਹੁਣ ਵੀ ਫਿਰੂਗਾ ਰੋਟਾਵੀਟਰ ਦੀ ਲੈਫਟ ਚੱਕਣੀ ਪੈਣੀ ਆ ਮਾੜੀ ਜੀ ਹੁਣ ਵੀ ਭੱਜਿਆ ਫਿਰਦਾ ਚੱਕਰ ਤਾਂ ਕੁਛ ਨਹੀਂ ਆਇਆ ਵੀ ਗੱਲ ਟਕਾ ਕੇ ਕਰ ਰਿਹਾ ਪੂਰਾ ਡੂੰਘਾ ਰੱਖ ਕੇ ਹਲੇ ਆਹ ਖੜੀ ਆ ਮੁੰਗੀ ਇਹੀ ਵੱਢਣੀ ਆ ਗਿਆ ਉਹ ਹਲੇ ਤਾਂ ਮੈਂ ਰੇਸ ਵੀ ਨਹੀਂ ਦਿੱਤੀ ਤੂੰ ਕਿੱਥੋਂ ਵਾਰਨਿੰਗਾਂ ਦੇਣ ਲੱਗ ਗਈ ਹਲੇ ਤਾਂ ਡਾਟ ਪਿਆ ਹੀ ਨਹੀਂ ਗਾ ਹੁਣੀ ਟਰੈਕਟਰਾਂ ਧੋਤਾ ਹੋਇਆ ਸੀਗਾ ਰੋਟਾਵੀਟਰ ਵੀ ਧੋਤਾ ਹੋਇਆ ਸੀ ਬਾਈ ਲੱਗਦਾ ਕਿਸੇ ਪਾਸਿਓ ਟਾਈਮ ਹੋ ਗਿਆ 7:30 ਹਨੇਰਾ ਆਉਣ ਵਾਲਾ ਹੀ ਹੈਗਾ ਆਹ ਵਾਲੇ 11 ਦਾ ਇੱਕ ਵਾਰ ਕੱਦੂ ਕਰਤਾ ਲੈਟ ਲੂਟ ਚੱਲੀ ਜਾਂਦੀ ਹੈ ਹੁਣ ਜੇ ਪਾਣੀ ਡੱਕ ਕੇ ਕੱਦੂ ਕਰਾਂਗੇ ਹੁਣ ਪਰਲੇ ਚੱਲੀਏ ਕੱਦੂ ਦਾ ਕੱਦੂ ਕਹਿ ਸਕਦੇ ਹਾਂ ਪਰ ਜਿਹੜੇ ਹਿਸਾਬ ਦਾ ਪਾਣੀ ਆ ਕੱਦੂ ਦਾ ਕਹਿ ਹੀ ਸਕਦੇ ਹਾਂ ਵਧੀਆ ਹੋ ਗਿਆ ਬਈ ਪਰ ਪਾਣੀ ਘੱਟ ਵਾਲੀ ਗੱਲ ਵੀ ਠੀਕ ਆ ਪਾਣੀ ਘੱਟ ਦੇ ਨਾ 90 ਗਏ ਠੰਡੇ ਜੇ ਬਹੁਤ ਵਧੀਆ ਹੋ ਗਿਆ ਕਿੰਨੇ ਠੰਡੇ ਗਏ ਉਵੇਂ ਹੁਣ ਉੱਧਰ ਚੱਲੇ ਹਾਂ ਪਤੰਦਰ ਦੀਆਂ ਟਰੈਕਟਰ ਨੂੰ ਪਤਾ ਨਹੀਂ ਕੀ ਹੋ ਗਿਆ ਸਾਰੀਆਂ ਲਾਈਟਾਂ ਖੜ ਗਈਆਂ ਆਹ ਟੁੱਟ ਗਈ ਜਿਹੜੀਆਂ ਫਰੰਟ ਲਾਈਟਾਂ ਬਾਹਰ ਲਾਈਟ ਮੈਂ ਲਾਤੀ ਸੀਗੀ ਆਹ ਹਾਲੇ ਉੱਧਰ ਵਾਲੀਆਂ ਖੜ ਹੀ ਗਈਆਂ ਚੱਲੀਆਂ ਹੀ ਨਹੀਂ ਕੋਈ ਵੀ ਤਾਰ ਤੂੰ ਟੁੱਟ ਗਈ ਉਹ ਕੋਈ ਅਤੇ ਉਦੋਂ ਪਹਿਲਾਂ ਪਹਿਲਾਂ ਕੰਮ ਨਿਬੇੜ ਕੇ ਕਹਿ ਚੱਲੀਏ ਹਨੇਰੇ ਦਾ ਹੁਣ ਆਪਣਾ ਕੰਮ ਚੱਲਣਾ ਨਹੀਂ ਅੱਜ ਗੱਲ ਕੋਈ ਨਹੀਂ ਗੱਲ ਕਿਹੜੀ ਹੈ ਕੱਲ੍ਹ ਨੂੰ ਕਿਹੜਾ ਦਿਨ ਨਹੀਂ ਚੜ੍ਹਨਾ ਡਰਾਈਵਰ ਉਹ ਬੰਦਾ ਗਾਇਬ ਹੀ ਹੋ ਗਿਆ ਅੱਜ ਦਾ ਪਲੰਡਰ ਦਾ ਆਇਆ ਹੀ ਨਹੀਂ ਬਾਈ ਚਾਨਣ ਦਾ ਘਾਟਾ ਤੁਹਾਨੂੰ ਦਿਖਣਾ ਪਲੰਡਰ ਆ ਗਿਆ ਆ ਰਿਹਾ ਜਮਾਂ ਪਾਣੀ ਘੱਟ ਗਿਆ ਪਰੇ ਪਾਣੀ ਬਹੁਤ ਆ ਟਰੈਕਟਰ ਦੇਖੋ ਲੋਹੜ ਦੇ ਚੱਲਦਾ ਤੇਲ 4000 ਦਾ ਪਾਇਆ ਸੀਗਾ ਟੈਂਕੀ ਨੇੜੇ ਲੀਵਰ ਜਮਾਂ ਹੀ ਥੱਲੇ ਨੇ ਜਮਾਂ ਹੀ ਫੁੱਲ ਚੱਕਿਆ ਤੇ ਲੋਹੜ ਦੇ ਚੱਲੀ ਜਾਂਦਾ ਐਂ ਆ ਗੈਪ ਕਰਦੀ ਜਮਾਂ ਹੀ
ਉਹ ਪਰੇ ਪਰੇ ਪਾਣੀ ਰਹਿ ਗਿਆ, ਇੱਧਰ ਪਾਣੀ ਪਹੁੰਚਿਆ, ਲਾਈਟ ਹੋਣੀ ਗਈ ਯਾਰ, 8 ਵੱਜ ਗਏ 40 ਮਿੰਟ ਦੇ ਗਈ ਆ, 5-10 ਮਿੰਟ ਹੀ ਹੋਏ ਯਾਰ। ਬਾਈ ਆਹ ਦੂਜੀ ਵਾਰ ਮੰਨ ਲਓ ਵੀ ਪਹਿਲਾਂ ਮਾਂ ਸਾਈਡ 'ਤੇ ਗੇੜਾ ਲਾਉਣ ਲੱਗਿਆ, ਟਰੈਕਟਰ ਜਮ੍ਹਾਂ ਹੀ ਬਿਨਾਂ ਲੋਡ ਤੋਂ ਚੱਲਦਾ, ਮਾੜਾ ਮਾੜਾ ਜਦੋਂ ਥੱਲੇ ਲੱਗਦਾ ਰੋਡਾ ਵੀਟਰ ਬਾਹਰ ਡੂੰਘਾ, ਲੈਫਟ ਉੱਥੇ ਜਾਵਾਂ, ਲੈਫਟ ਨਹੀਂ ਜਿਹੜੀ ਜਿੰਨਾ ਕੈੜਾ ਸੀ ਉਹ ਪੱਟ ਲਿਆ, ਤੇ ਪਾਣੀ ਆਉਣ ਦਾ ਵਾਧੂ ਆ, ਜਿੰਨਾ ਪੱਟਣਾ ਸੀਗਾ ਹੁਣ ਪੱਟ ਲਿਆ, ਹੁਣ ਤਾਂ ਟਰੈਕਟਰ ਆ ਦੇ ਬੜੇ ਆਰਾਮ ਨਾਲ ਭੱਜਿਆ ਜਾ ਕਰਦਾ, ਹੁਣ ਨਹੀਂ ਦਿੱਕਤ ਹੋਈ, ਜਿੱਥੇ ਲੈਫਟ ਪਹਿਲਾਂ ਸੀਗੀ ਉੱਥੇ ਜਾ ਕੇ ਦੂਜੀ ਪੂਰਾ ਬਣਾ ਦੇ ਆਹ ਆਉਂਦਾ। ਹੁਣ ਤਾਂ ਚਲੋ ਇਹ ਜੇ ਪਾਣੀ ਹੁਣ ਭਰ ਕੇ ਰੱਖਦੇ ਆ ਥੋੜਾ ਕੁ ਟਾਈਮ, ਤੇ ਕੱਲ ਨੂੰ ਕਰਦਾ ਕੱਦੂ ਦੁਬਾਰੇ ਪਾਣੀ, ਕਹੋਗੇ ਹਲੇ ਹੈ ਨੀ ਕੱਦੂ ਵਾਲਾ, ਆਹ ਭਰਤਾ ਬਾਈ ਉਹਦੇ ਜਿਹੜੀ ਜਗ੍ਹਾ ਸੀਗੀ ਉਹਨੇ ਕਹੀ ਆਣਾ ਭਰਤੀ ਪਹਿਲਾਂ, ਉਦੂ ਬਾਅਦ ਮੈਂ ਭਜਾ ਕੇ ਟਰੈਕਟਰ ਨਾਲ, ਮੈਨੂੰ ਉਹਨੇ ਹਾਕ ਮਾਰ ਲਈ ਬੰਦੇ ਨੇ, ਖਤਰੋਲੇ ਖਲਾੜੇ ਬਣ ਜਾਂਦੇ ਆ, ਭਜਾ ਕੇ ਗੇੜੇ ਲਾ ਦੇ ਇੱਧਰ ਨੂੰ ਉੱਧਰ ਨੂੰ, ਭਰਤਾ ਉਵੇਂ ਬਚਾ ਲਈ, ਲੱਭਿਆ ਨਹੀਂ। ਮੈਂ ਪਤੰਦਰ ਦੀ ਫਲੈਸ਼ ਕਾਹਤੋਂ ਨਹੀਂ ਲਾਈ ਸੀ, ਮੈਂ ਭੁੱਲ ਫੜ ਗਏ ਬਾਈ, ਭਰਿਆ ਪਿਆ ਉਹ ਯਾਰ, ਮੈਂ ਕਿੱਡੀ ਫੀਲ ਚੱਕਿਆ, ਮੈਨੂੰ ਤਾਂ ਐਂ ਲੱਗਿਆ ਮੈਂ ਖੇਤੋਂ ਬਾਹਰ ਆ ਗਿਆ, ਇੱਧਰੋਂ ਤੀਜਾ ਗੇਅਰ ਪਾਇਆ, ਇੱਧਰੋਂ ਟਾਪ ਆ ਗਿਆ, ਵਾਹ ਉਹ ਮਿੱਤਰਾ ਤੇਰੇ ਬਸ ਵੀ ਬਸ ਬਾਹਲੀ ਫੀਲ ਨਹੀਂ ਚੱਕਣੀ, ਇੱਥੇ ਹੋਰ ਇੱਥੇ ਹੀ ਖੋ ਗਿਆ ਸੀ ਕੱਲ੍ਹ, ਉਹ ਆਹੀ ਜਗ੍ਹਾ 'ਤੇ ਅੱਜ ਕੱਢਣਾ ਵੀ ਨਹੀਂ ਗਏ ਨੇ, ਕਹਿਣਾ ਸਾਲਿਆ ਨਕਲ ਹੀ ਕੰਮ ਹੋ ਗਿਆ ਗਾ। ਬਣਦਾ ਗਾਰਾ ਪੂਰਾ ਵਧੀਆ, ਚਲੋ ਘੜੀ ਵੀ ਬੰਦ ਹੋ ਗਈ, ਘੜੀ ਬਿਨਾਂ ਔਖਾ ਹੋ ਜਾਂਦਾ ਪਤੰਦਰ ਦਾ, ਉਹ ਟਾਈਮ ਸਾਢੇ 8 ਹੋ ਗਿਆ, ਘੜੀ ਤੋਂ ਗਾਣੇ ਗੁਣੇ ਅੱਗੇ ਚਲੋ ਗਿਆ, ਟਾਟਾ ਪਾ ਪਿਆ, ਲੈਟ ਚਲੀ ਗਈ, ਚਲੀ ਗਈ ਸੁੱਤੀ ਹੈਗੀ ਆ ਕਿ ਚਲੀ ਗਈ, ਚਲੀ ਗਈ ਵੀ ਚਲੀ ਗਈ, ਚੱਲ ਕੋਈ ਨਹੀਂ, ਇਹਦਾ ਕੱਲ੍ਹ ਨੂੰ ਫੇਰ ਆ ਜਾਣੇ, ਕੱਲ੍ਹ ਨੂੰ ਵੱਜਾ, ਕੱਲ੍ਹ ਨੂੰ ਮਾਰਾਂ ਕੱਦੂ, ਆਹ ਵਧੀਆ ਹੋ ਗਿਆ ਜਿਹੜਾ ਪਾਇਆ ਗਿਆ ਪਹਿਲਾਂ, ਆਹ ਅੱਧਾ ਕੱਦੂ ਤਾਂ ਹੋ ਗਿਆ, ਹਾਂਜੀ ਕੀ ਕਹਿੰਦੇ ਹੁੰਦੇ ਆ ਬਾਕੀ ਘਰਾਂ, ਕੱਲ੍ਹ ਨੂੰ ਤੁਹਾਨੂੰ ਵੀ ਮਿਲਦੇ ਹਾਂ, ਚਲੋ ਅੱਗੇ ਦਿਨ ਉਦੋਂ ਅਗਲਾ ਮਿੱਤਰੋ, ਮੱਕੀ ਜਿਹੜੀ ਬਾਹਰਲੇ ਘਰ ਲਾਈ ਸੀ ਉਹ ਫਰੋਲਣ ਲੱਗੇ ਹੋਏ ਆ ਅੱਜ, ਅਤੇ ਬਾਹਰਲੇ ਘਰ ਜਗ੍ਹਾ ਹੋ ਗਈ ਪੂਰੀ, ਹੁਣ ਇਸ ਤੋਂ ਬਾਅਦ ਉੱਥੇ ਪੱਕੇ 'ਚ ਫੁੱਲਦੀ ਨਹੀਂ ਹੈ, ਆਹ ਪੱਕੇ 'ਚ ਫਰੋਲੀ ਨਹੀਂ ਜਾ ਰਹੀ, ਆਹ ਚਾਰ 'ਚ ਲਾਈ ਸੀ ਬਾਹਰਲੇ ਘਰੇ, ਸ਼ਾਬਾਸ਼ ਆਈ ਲਿਆ ਏ ਵਾਜੀ ਵਾਹ, ਅਤੇ ਕੀ ਕਹਿੰਦੇ ਉੱਧਰ ਹੁਣ ਜਗ੍ਹਾ ਹੋ ਗਈ ਪੂਰੀ, ਇਸ ਤੋਂ ਬਾਅਦ ਉੱਥੇ ਜਗ੍ਹਾ ਨਹੀਂ ਬਚੀ ਵੀ ਜਿੱਥੇ ਪੱਕੇ ਪੱਕੇ 'ਤੇ ਕੱਚਾ ਹੈਗਾ ਵਾ, ਕੱਚੇ 'ਚ ਫਰੋਲ ਕੇ ਰਾਜੀ ਨਹੀਂ, ਪੱਕੇ ਪੱਕੇ 'ਤੇ ਫਰੋਲਤੀ, ਹੁਣ ਬਾਕੀ ਲੈ ਕੇ ਆਉਣੇ ਦੋ ਟਰਾਲੀਆਂ ਭਰ ਕੇ ਇੱਥੇ, ਆ ਦੋਨੇ ਛੱਡਾਂ 'ਚ ਕਰ ਦੇਣੀ ਹੈ ਵੀ ਬਾਹਰ ਖੜੂ, ਉਹ ਵੀ ਬਾਹਰ ਖੜੂ ਗਏ, ਹੁਣ ਨਾ ਲੱਗਣ ਨੂੰ ਹਟ ਗਿਆ ਟਾਇਰ, ਛੋਟੇ ਪਾ ਦੇ ਟਾਇਰ ਹੁਣ ਕਹਿੰਦਾ ਵੱਡੇ ਸੀ, ਅਤੇ
ਆਈਆਂ ਕੰਮ ਕਰ ਚੱਲੀ ਜਾਂਦੇ ਆ। ਲਾਈਟ ਆਈ ਸੀ ਰਾਤ, ਕਿਆਰੇ ਵੀਰੇ ਭਰ ਗਏ। ਉੱਧਰ ਜਿਹੜਾ ਕੱਲ੍ਹ ਕੱਦੂ ਕਰਕੇ ਆਏ ਸੀ ਉਹ ਵਾਹ ਕੇ ਆਏ ਸੀ, ਉਹ ਤਾਂ ਫੁੱਲ ਹੋ ਗਿਆ। ਦੂਜੇ ਪਾਸੇ ਉਡੀਕ ਕਰਦੇ ਆ ਹੁਣ ਉਹ ਭਰੂ। ਲਿਬੜਿਆ ਹੋ ਗਿਆ ਇੰਨਾ ਸਾਰਾ ਕੱਦੂ ਕਰਕੇ, ਲਿਬੜਿਆ ਜਿੰਨਾ ਕੱਲ੍ਹ ਉੱਥੇ ਲਿਬੜ ਗਏ ਉਹ ਤਾਂ ਤੱਕ ਓਕੇ ਹੋਇਆ ਕੱਦੂ ਦਾ। ਅੱਗਣਾ ਦੀ ਪੈਪ ਛੋਟੀ ਹੁੰਦੀ ਸੀ, ਇਹ ਵੀ ਪੈਪ ਏਡੀ ਵੱਡੀ ਕਰਤੀ। ਕਿਆ ਕਿਸੇ ਤੱਕ ਮਰਜ਼ੀ ਲੈ ਜਾਓ, ਟਰਾਲੀ ਨੇ ਨਾ ਤੇਲ ਤੂਲ ਜੰਮਿਆ ਪਿਆ ਜੀ, ਮਿੱਟੀ ਮੁੱਟੀ ਇੱਥੇ ਛੱਡੀ ਧੋਤੀ। ਨਾਲੇ ਯਾਰ ਪਾਣੀ ਦੇਖੋ ਕਿੰਨਾ ਖਰਾਬ ਕਰਦੀ ਹੈ, ਕਿਤੇ ਲੈ ਬਸ ਇਕੱਲਾ ਪ੍ਰੈਸ਼ਰ ਹੀ ਆ, ਇੰਨਾ ਘੱਟ ਪਾਣੀ ਆ ਨਾ। ਥੱਲੇ ਦੇਖ ਲਓ ਯਾਰ ਕਿੰਨਾ ਲਾਇਆ ਮੈਂ, ਉਹ ਦੇਖ ਲਓ ਪਾਣੀ ਐਂ ਨਹੀਂ, ਪਾਣੀ ਦਾ ਢੇਰ ਲਾਤਾ, ਹਵਾ ਹੀ ਬਣ ਜਾਂਦੀ ਹੈ ਐਂ ਜ਼ਰੂਰ ਆ। ਦੇ ਬਾਈ ਉਹ ਉੱਥੇ ਲਾਈ ਜਾਂਦੇ ਆ ਸਾਹਮਣੇ, ਇੱਧਰ ਲੈ ਗਈ ਇੱਥੇ ਤੱਕ ਇਹਨਾਂ ਨੂੰ ਆਇਆ। ਜੇ ਮੀਂਹ ਆਉਂਦਾ ਵੀ ਦੇਖਿਆ ਆਈ ਅੰਦਰ ਕਰ ਦੇਣੀਆਂ, ਸ਼ਟਰ ਲੱਗ ਜਾਣੇ ਦੋਨੇ। ਤੇ ਹੁਣ ਹੈ ਤਾਂ ਹੋਰ ਪਾਸੇ ਵੀ ਛੱਡਦਾ, ਇੱਥੇ ਐਂ ਸ਼ਟਰਾਂ ਦੀ ਮੌਜ ਆ। ਮੀਂਹ ਆਉਂਦਾ ਵੀ ਦੇਖਿਆ ਬਸ਼ਰ ਵੀ ਨਹੀਂ ਜਾਣੀ ਅੰਦਰ, ਇਹ ਰੱਖਣੀ ਆਪਾਂ ਜਿਹੜੀ ਘਰੇ ਡੰਗਰਾਂ ਡੁੰਗਰਾਂ ਨੂੰ ਨਾ, ਜਾਂ ਮੱਕੀ ਆਪ ਨੂੰ, ਮੱਕੀ ਰੋਟੀਆਂ ਲਈ ਆਟਾ ਹੋ ਗਿਆ, ਡੰਗਰਾਂ ਦਾ ਦਾਣਾ ਹੋ ਗਿਆ ਜਾਣੀ। ਉਦੋਂ ਫੇਰ ਕਦੇ ਅੱਗੇ ਕਦੇ ਪਿੱਛੇ ਸੁਕਾਉਣ ਤਾਂ ਸੁੱਕਾ ਹੀ ਲੈ ਪਾਏ ਹੋਈ ਆ ਹੁਣ, ਵੀ ਸੁਕਾ ਦਈਏ ਇਹਨੂੰ ਚੰਗੀ ਤਰ੍ਹਾਂ, ਫਿਰ ਹੀ ਬੋਰੀਆਂ ਬਾਰੀਆਂ ਭਰ ਕੇ ਫਿਰ ਰੱਖਾਂਗੇ ਤਾਂ ਭੜਾ ਕੇ ਪੈ ਜਾਣੇ ਇਹਨਾਂ ਦੇ। ਬਾਕੀ ਮੰਡੀ ਵੀ ਸੁਕਾਈ ਹੋ ਜਾਂਦੇ ਆ, ਉੱਥੇ ਬੰਦੇ ਬੁੰਦੇ ਹੈਗੇ ਉਹ ਤਾਂ ਆਪ ਹੀ ਕਰੀ ਜਾਂਦੇ ਰਹਿੰਦੇ ਆ, ਸੁਕਾ ਕੇ ਵੇਚਣੀ ਜਾਂਦੇ ਨੇ, ਥੋੜ੍ਹੀ ਜਿਹੀ ਤਾਂ ਹੈਗੀ ਆ ਸੁੱਕ ਜਾਣੀ ਆ ਜਿਹੜਾ ਪਾਣਾ, ਉਹ ਵੀ ਨਿਕਲ ਜੂ ਕੰਮ ਕੇ, ਕੰਮ ਖਿੱਚ ਲਿਆ ਹੁਣ। ਹੁਣ ਰਹਿ ਗਿਆ ਚਾਰ ਅਤੇ ਮੂੰਗੀ, ਚਾਰ ਵਾਲੀ ਮੱਕੀ ਅਤੇ ਮੂੰਗੀ, ਉਹਨਾਂ ਦੋਨਾਂ ਦਾ ਵੱਢ ਵੱਢ ਕਦੋਂ ਹੋਊਗਾ, ਹਾਲੇ ਟਾਈਮ ਲੱਗੂਗਾ ਉਹਨਾਂ ਨੂੰ। ਰਾਤ ਆ ਗਈ ਸੀ ਲਾਈਟ ਜੀ ਜਾਣੀ, ਜਦੋਂ ਆਪਾਂ ਚਲੇ ਗਏ ਇੱਥੋਂ ਰਾਤ ਨੂੰ ਮੈਂ ਚਲਿਆ ਗਿਆ ਸੀਗਾ, ਉਦੋਂ ਬਾਅਦ ਲਾਈਟ ਚੱਲ ਗਈ ਕੁਛ ਕੁ ਟਾਈਮ, ਸਵੇਰੇ 6 ਵਜੇ ਗਈ ਆਈ, ਪਤਾ ਨਹੀਂ 11 ਵਜੇ ਕਿੰਨੇ ਵਜੇ ਸੀ। ਆਹਦੇ ਖੇਤ ਤਾਂ ਟਿੱਕੀ ਗੱਡੀ ਪਈ ਆ, ਪਾਣੀ ਤਾਂ ਭਰਿਆ ਪਿਆ ਹੋਊਗਾ, ਇੱਥੇ ਹੀ ਕੱਦੂ ਮਾਰੇ ਕਰਨ, ਕੱਦੂ ਕਰਨ ਯੋਗਾ ਤਾਂ ਹੁਣ ਹੈਗਾ ਦੁਬਾਰੇ, ਪਰ ਅੱਜ ਛੱਡਣਾ ਹੀ ਆ, ਕੱਲ੍ਹ ਨੂੰ ਕਰਾਂਗੇ, ਕੱਲ੍ਹ ਨੂੰ ਛੇੜਾਂਗੇ ਇਹਨੂੰ। ਹੁਣ ਕਹਿ ਨੱਪਿਆ ਰਹਿਣ ਦਿਉ ਜਿੰਨਾ ਟਾਈਮ ਨੱਪਿਆ ਹੋਇਆ, ਦੂਜਾ ਖੇਤ ਭਰਨ ਦੀ ਉਡੀਕ, ਅੱਜ ਲਾਈਟ ਆਊਗੀ, ਰਾਤ ਨੂੰ ਹੀ ਆਊ, 11 ਵਜੇ ਲਾਈਟ ਆਉਣੀ ਆ, 11 ਵਜੇ ਤੜਕੇ ਨੂੰ, ਕੱਲ੍ਹ ਨੂੰ ਕੱਦੂ ਹੋਊਗਾ ਜਿੰਨਾ ਕੱਦੂ ਹੋਊਗਾ, ਫਿਰ ਉਸ ਤੋਂ ਬਾਅਦ ਇਹਦਾ ਹੋ ਜਾਊ ਨਾਲ ਹੀ ਲੱਗਦੇ ਆ। ਅਤੇ ਮੈਂ ਗੱਡੀ ਧੋਣ ਚੱਲੇ ਸੀ, ਗੰਦੀ ਬਹੁਤ ਹੋਈ ਪਈ ਆ, ਅਤੇ ਚਲੋ ਫਿਰ ਧੋਤੀ ਜਾਣੀ ਆ ਗਿਆ। ਤੁਹਾਨੂੰ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ, ਇਹਨੂੰ ਕਰਦੇ ਹਾਂ ਵੀ ਸਮਾਪਤ, ਜਾਂ ਦੂਜੇ ਕੰਮ ਕਾਰ ਕਰ ਲਓ, ਤੁਹਾਨੂੰ ਅਗਲੇ ਦਿਨ ਮਿਲਦੇ ਹਾਂ।